ਭਰਾ ਬੰਦੇ ਨੂੰ ਪਤਾ ਜਦੋਂ ਗੱਡੀ ਮੰਗਦੀ ਹੋਵੇ ਨਾ ਉਹਨੂੰ ਇੱਦਾਂ ਚਲਾਈਦਾ ਮੋਟੇ ਰੱਖ ਕੇ ਗੱਡੀ ਚਲਾਈਦੀ ਹੁੰਦੀ ਆ। ਉਹ ਤਾਂ ਮੈਂ ਖਾ ਕੇ ਆ ਬਰੀਆਨੀ। ਤੁਹਾਡੀ ਰਾਏ ਮੇਰੇ ਤੋਂ ਮੁਖਤਲਿਫ ਹੋ ਸਕਦੀ ਹੈ, ਮੇਰੀ ਰਾਏ ਤੁਹਾਤੋਂ ਮੁਖਤਲਿਫ ਹੋ ਸਕਦੀ ਹੈ, ਲੇਕਿਨ ਮੈਂ ਵੋਟ ਦਿੱਤਾ ਆ। अच्छा जी, ए चल रही है लाइट ते बाहर बारिश बहुत ही तेज हो रही है। हुनी अपने मारे है दो कान खजूरे, वीडियो में बना रही सी लेकिन मोबाइल दी फ्लैश बंद हो गई क्योंकि उनकी बैटरी फुल लो वा ते लाइट भी चली गई है। The next day. Assalamualaikum जी आयानू, मेरा नाम है अनुषा। तुहाडे भाई ढेर सारी रिक्वेस्ट करन तो बाद मन्ने आ ते वेख लो किन्ने सियाने आ, कहंदे पैसे भी तू दे। शाबाश बेटा। हुन ए पैसे ए अपन ने देने आ तुहाडे भरा नू ते उहनां को मंगवाना वा ढेर सारा समान। हेलो मोटे, इंदी लैके आनी है किलो मूंगफली, थोड़ियां जिहियां रेहड़ियां ते ओह जिहड़ियां गचकां नहीं हुंदियां ब्राउन ब्राउन एडियां एडियां वड्डियां हुंदियां, दो ओह लिया दियो, नाल ओह इक बदाम वाली गचक हुंदी आ ओह लिया दियो, ते नाल आंदे हे बेकरी ते एक पेस्ट्री लिया दियो, ते ओ लिया दियो, एक लेस लिया दियो, बस। कौन है ये लोग, कहां से आते हैं? फड़ लो, आप ही कहते से पैसे दे हुंदे रही हैं। आ जरा नोट है ना? हां जी। इधर इधर साइड ते जीरो होल बताओ पे आओ सारा कुछ। बात सही है। आ ये नहीं मोटे, इतने बड़े पैसे हैं जो आज ज्यादा वा 500 रुपया वा 5 रुपए थोड़ी है। अच्छा उन्होंने मेरे पीछे ला गया ना वा। अच्छा ते पीछे ले जाके ना उन्होंने मेरे को सारे भांडे धोने हैं। मैं तो कुछ और ही समझ रहा था। ਇਹਦੇ ਵਿੱਚੋਂ ਨਾ ਕਮਸ ਕਮ ਤੁਹਾਨੂੰ ਇੱਕ ਬੋਰੀ ਮੂੰਗਲੀ ਦੀ, 5 ਕਿਲੋ ਰੇੜੀਆਂ ਤੇ ਉਸ ਤੋਂ ਬਾਅਦ ਝੋਲਾ ਤੇਰਾ ਭਲਾ ਕਰੇ ਸ਼ਕਰਗੰਦੀ ਸੰਘਾੜੇ ਗਚਕ ਬਦਾਮਾਂ ਵਾਲੀ ਦੋ-ਦੋ ਪਾਉਂਡ ਦੇ ਦੋ ਕੇਕ ਨਾਲ ਸਮੋਸੇ ਤੇ ਉਹ ਜਿਹੜੇ ਪੈਟਸ ਕੀਮੇ ਵਾਲੇ ਤੁਹਾਨੂੰ ਬਹੁਤ ਚੰਗੇ ਲੱਗਦੇ ਆ ਨਾਲ ਕਚੋੜੀਆਂ, ਉਹਨਾਂ ਦੀ ਤਸਵੀਰ ਲੱਭ ਲਿਆ। ਪ੍ਰੈਂਕ ਹੋ ਗਿਆ ਆਪਕੇ ਸਾਥ, ਗਜਬ ਬੇਇੱਜ਼ਤੀ ਹੈ। ਮੋਬਾਈਲ ਕਰਦੇ ਆ ਤੁਹਾਡੇ ਭਾਈ ਦੇ ਹਵਾਲੇ, ਇਹ ਜਾ ਕੇ ਬਾਰੋ ਵੀਡੀਓ ਬਣਾ ਕੇ ਲੈ ਕੇ ਆਣਗੇ ਤੁਹਾਡੇ ਸਾਰਿਆਂ ਵਾਸਤੇ, ਤੇ ਉਹ ਵੀਡੀਓ ਮੈਂ ਪਾਉਂਗੀ ਆਪਣੇ ਚੈਨਲ ਤੇ। ਵੀਡੀਓ ਨਹੀਂ ਬਣਾਉਂਦੇ ਜਾਣਾ, ਮੈਂ ਤੈਨੂੰ ਪਹਿਲੂ ਇਹ ਗੱਲ ਦੱਸਦੀ ਆ। ਨਹੀਂ ਉੱਥੋਂ ਚੀਜ਼ਾਂ ਇਹਨਾਂ ਵਿੱਚੋਂ ਮੈਂ ਮੋਬਾਈਲ ਕੱਢਾ ਤੇ ਜਿਨ੍ਹਾਂ ਦਾ ਹੈਗਾ ਉਹ ਆ ਜਾ। अच्छा काफी सारे बहन भाई आके ना मेरे को अलग अलग जगह का नाम पूछ दिया जिन्ना दे बारे च ना मैनू पता ते ना मैं कभी उस जगह ते गई हां। दरअसल बाहर जेड़े है ना तुहाडे भाई जांदे आ ते ही हर जगह तो वीडियो बना के लेके आंदे, मैनू किसी जगह का नहीं पता सिवाय अपने घर तो जिथे मैं रहंदी हां। यार असीं रहंदे हां एयरपोर्ट, फैसलाबाद एयरपोर्ट दे कोल हैगा इलाका। चलो हुन इत्थे कर देनी वीडियो पूरी, बाद च उन्होंने पता की कहना वा, उन्होंने कहना इत्थे तुसीं हुन ओ नेक्स्ट पार्ट ते दिखा देंगे। अच्छा ओके बाबा जी, आ हैगा जी रोड जिधरों आप आए हैं, तो आ हैगा रोड जिधर आप जा रहे हैं। यार आप झंग रोड के एड गेड़ पहुंच गए हैं, आ झंग बाजार है जी। पिछली बारी ना मैं मूंगफली लैके आया सीगा ते भाई मैनू पता ही कहिंदे ओ एड्डी महंगी ले आया, तो लोकल मूंगफली ले आया, मेरी चाची दे फुफी दा भांजा इत्थे कम करदा है, तैनू को मूंगफली लैके देगा तू परेशान ते हैरान हो जाएगा। मैं कहा चलो फिर हुण अल्लाह करे लभ जावे ना वे दुकान छड़ के दौड़ गया होवे। आ बंदे ने इत्थे आके गड्डी लाती है, लाने तो बाद मैं पता ही कह रहा कहना यार मैं पता नहीं कहना दुकाना अगे आगे पिछे है, मैं पता करके आया तू इतने गड्डी का ध्यान रख जरा। लग गया बंदा गरीबा को आ गया इतने खलो गया वा, मैं मैं लगता उन्हें तेन पहचानया ही नहीं, कहना उन्होंने पहचान कराते उन्हें इदा नहीं पहचान। मैं तो बाबा जी इतने आके बह गया वा, वह बंदा उधर गया हो पूरे भार न चकन की कोशिश कर रहा, लेकिन यह है कि चाचा कोई हथ नहीं फड़ा रहा, चाचा तो उन्होंने पहचान तो इनकार कर रहा कौन कौन नहीं। मैंने कहा आई कित होर लै लें, तो वह कहें नहीं तो सबर कर मैं आई, मैं चलो ठीक है फिर आई तो आई। 650 अच्छा यार वो उतों से ना चेक करते आ रहे हैं इतने के तक आ गए हैं, तो आ 500 आ 550 आ 600 आ 750 सही है। अच्छा हूँ किस्सा मुकसर ये कि असं सारे को ना मूंगफली दो दो तीन तीन दाने चक के चेक कर लिए, अद्धा किलो मूंगफली चेक करने के बाद उन्होंने पाइया कहना उन्हें हूरे मारने इतने सू बन गए। यार इस बंद मैं जिधर भी ला जाता ना एको गल कहता जैका सगा जैका सगा जैका सगा, तो इन्हू हूँ मैं ना अगे तो अगे तो अगे तो अगे ले जा रहा, जो इन जैका आ गया ना समझ उदो आप मूंगफली लै लैनी। ठीक है सही है ना, जिधर चलिए घर न। ओके जी इन्हें मैं चनाब चौंक ला देना, तो अगे फिर अल्लाह के सपोर्ट आ जगह हैगी जितों होलसेल भांडे शांडे लभदे हैं ना, ये कड़ी गली है झंग रोड अजय लग रहा गड्डी पेंचर हो जाएगी, हाँ शक पै रही है। चल जा फिर तोर में आ गया तेरे मगर। ओके जी पै गया काम, गड्डी का टायर हो गया पेंचर,
तो हुण आपां जा रहे हां की करदे होए पैदल मार्च करदे होए। मैनू किसी ने कहा सीगा भाई तुसीं अपनी शकल नहीं दिखानी हुंदी तां लोकां दी दिखा दिया करो, लो सरकार सारे दी शकलां शुकलां देखो। नेड़े नेड़े जान छुट गई है, पेंचर नहीं सीगा हवा घट सी ते बाकी ये हुण जिद्दां जंपा तों नंघा रहा मैनूं लगदा हुण बाकी पेंचर करेगा। चंगा भला बंदे नूं पता ही तो गड्डी मंगदी होवे ना उहनूं इदां चलाई दा मोटे रख के गड्डी चलाई दी हुंदी है, मोटे चक्के च रख के ला दे सपुरत घर चलीए। ठंड बहुत है, टाइम ना घर चलिए, हालात भी नहीं सही क्योंकि आगे जाके मैं मोबाइल जेब तो नहीं करना। इतनी सुन लो, अल्लाह हाफिज। 1 hour later। अच्छा जी गैस भाई ਤੁਹਾਡੇ ਆ ਗਿਆ ਖਾਣ ਪੀਣ ਵਾਲੀ ਸ਼ੈਲ ਹੈ ਕਿ ਉਹ ਅਸੀਂ ਤੁਹਾਨੂੰ ਦੋਹਾਂਗੇ ਬਾਅਦ ਚ, ਪਹਿਲੇ ਮੈਂ ਤੁਹਾਨੂੰ ਦਹਾਂਦੀ ਆ ਚੂਰੀ ਦੀ ਨਿੱਕੀ ਭੈਣ ਚੂਰੀ। ਦਰਅਸਲ ਤੁਹਾਡੇ ਭਾਈ ਕੋ ਨਾ ਰੋਟੀ ਇਸ ਤਰ੍ਹਾਂ ਨਹੀਂ ਖਾਦੀ ਜਾ ਰਹੀ, ਉਹਨਾਂ ਦੇ ਨਾ ਮੂੰਹ ਪੱਕਿਆ ਹੋਇਆ ਵਾ ਇਸ ਲਈ। ਝੂਠ ਝੂਠ, ਅੱਲਾ ਮਾਫ ਕਰੇ, ਕਿੰਨੀ ਵਾਰੀ ਗਿਆ ਝੂਠ ਨਾ ਬੋਲੇਗਾ। ਹੁਣ ਆਪਾਂ ਆਪਣੀ ਖਾਉਂਗੇ। ਦੇਖੋ ਜੀ ਮੋਟਾ ਕਿੰਨੀਆਂ ਵਾਰੀ ਚੀਜ਼ੀਆਂ ਲੈ ਕੇ ਆਇਆ, ਮੂੰਗਫਲੀ ਨਾਲ ਰੇੜੀਆਂ ਨਾਲ ਕਚਕ। ਮੈਨੂੰ ਤੇ ਮੂੰਗਫਲੀ ਇਦਾਂ ਦੀ ਪਸੰਦ ਆ ਕਿ ਕੱਟ ਕੇ ਦੇ ਦੇਵੇ, ਵਰਨਾ ਤੇ ਮੇਰਾ ਤੇ ਵਾਸ ਨਹੀਂ ਚੱਲਦਾ। ਮੈਂ ਨਾ ਛਿਲੜਾ ਸਮੇਂ ਦੀ ਖਾ ਲੈਂਦੀ ਹਾਂ। ਮੈਂ ਤੇ ਪਹਿਲਾਂ ਇੱਦਾਂ ਹੀ ਕਰਦੀ ਸੀ ਜਦੋਂ ਛੋਟੀ ਹੁੰਦੀ ਸੀ ਨਾ, ਕਿ ਮੈਂ ਕਹਿੰਦੀ ਸੀ ਕੀ ਕੱਢ ਕੇ ਏਡੇ ਵੱਡੇ ਸਿਆਪੇ 'ਚ ਬਹਿਣਾ, ਡਾਇਰੈਕਟ ਮੂੰਹ 'ਚ ਪਾਓ ਛਿਲੜਾ ਸਮੇਤ ਤੇ ਨਗਾਇਓ। ਮੈਂ ਕਹਿੰਦੀ ਸੀ ਮੂੰਗਫਲੀ ਵੀ ਅੰਦਰ ਹੀ ਜਾਣੀ, ਗੰਦ ਵੀ ਅੰਦਰ ਹੀ ਜਾਏਗਾ ਤੇ ਖਲਾਰਾ ਵੀ ਨਹੀਂ ਪਏਗਾ। ਵੂਮਨ ਕੈਸੀ ਤੁਹਾਡੀ ਭੈਣ ਇੰਟੈਲੀਜੈਂਟ ਸੀ ਨਾ। ਗਾਈਸ ਆ ਖਾ ਕੇ ਦਿਖਾਉਂਦੀ ਆ, ਗਾਈਸ ਆ ਮਜ਼ੇਦਾਰ ਆ। ਗਾਈਸ ਤੁਸੀਂ ਨਾ ਬਹੁਤਾ ਮਿੱਠਾ ਨਾ ਖਾਇਆ ਕਰੋ, ਦੰਦਾਂ ਨੂੰ ਤੀਰਾ ਲੱਗ ਜਾਂਦਾ ਤੇ ਮੈਂ ਵੀ ਬਹੁਤਾ ਮਿੱਠਾ ਨਹੀਂ ਖਾਣਾ। ਆਪਾਂ ਇਹਨੂੰ ਬੰਦ ਕਰ ਦਿੰਦੇ ਆ। ਚਲ ਛੁੱਟੀ, ਮੈਂ ਬਣਾ ਰਹੀ ਹਾਂ ਚਾਹ ਤੇ ਤੁਹਾਡੇ ਭਾਈ ਵੋਟ ਦੇ ਕੇ ਗਏ ਨੇ। ਆ ਹੁਣ ਤੁਹਾਡੇ ਭਾਈ ਕੋ ਆਪਾਂ ਪੁੱਛਦੇ ਆ ਕਿ ਵੋਟ ਕਿਹਨੂੰ ਦੇ ਕੇ ਆਏ, ਕਿਉਂਕਿ ਹੁਣ ਦਰਵਾਜ਼ਾ ਖੁੱਲਾ ਵਾ ਤੇ ਮੈਨੂੰ ਪਤਾ ਲੱਗ ਗਿਆ ਕਿ ਮੋਟਾ ਜੀ ਹੀ ਆਏ ਆ। ਓਕੇ, ਕਿਹਨੂੰ ਦੇ ਕੇ ਆਏ ਵੋਟ? ਇੱਕ ਬਰੇਡ ਅਗਰ ਬਰਿਆਨੀ ਤੇ ਤੁਸੀਂ ਵੇਖ ਗਏ ਆ ਨਾ, ਉਹ ਤਾਂ ਮੈਂ ਖਾ ਕੇ ਆ ਬਰਿਆਨੀ। ਇੱਕ ਹੀ ਵੋਟ ਦਿੱਤਾ? ਇੱਕ ਹੀ ਦਿੱਤਾ ਹੁੰਦਾ? ਨਹੀਂ 53 ਵੋਟ, 10 ਉਹਨੇ ਲਏ ਯਾਨੀ ਕਿ 10 ਪੈਰਾਂ ਦੀ ਉਂਗਲੀਆਂ ਤੇ 10 ਹੱਥਾਂ ਦੀ ਉਂਗਲੀਆਂ, 20 ਵੋਟ ਦੇ ਗਏ। ਸਿਰ ਇੰਨਾ ਦੁਖੰਦੇ ਆ ਸੀਗਾ ਨਾ, ਇਹ ਤਾਂ ਕਸਮ ਵਾਲੀ ਗੱਲ ਆ, ਕਿਤੇ ਮੇਰੇ ਨਾ ਦਿਲ ਦੀ ਗੱਲ ਹੀ ਸਮਝ ਲਈ ਤੂੰ ਕਿਆ। ਅੱਛਾ ਯਾਰ ਸੁਭਾਈ, ਤੋਂ ਮੈਂ ਇੱਥੇ ਗਿਆ ਤੇ ਮੈਨੂੰ ਪਤਾ ਚੱਲਿਆ ਮੇਰਾ ਪੋਲਿੰਗ ਸਟੇਸ਼ਨ ਇੱਥੇ ਹੈਗੇ ਨਹੀਂ, ਮੈਂ ਇੱਥੇ ਵੋਟ ਨਹੀਂ ਦੇ ਸਕਦਾ, ਮੇਰਾ ਵੋਟ ਬਣ ਗਿਆ ਫੈਸਲਾਬਾਦ ਤੋਂ ਸਰਗੋਧੇ ਦਾ, ਕੈਸੀ ਗੱਲ ਆ। ਲੇਕਿਨ ਆਪਾਂ ਨੇ ਵੋਟ ਦੇਣਾ ਸੀਗਾ ਤੇ ਹਰ ਹਾਲ 'ਚ ਦੇਣਾ ਸੀਗਾ, ਕਿਉਂਕਿ ਅਗਰ ਮੈਂ ਵੋਟ ਨਾ ਦਿੰਦਾ ਤੇ ਫਿਰ ਮੈਂ 5 ਸਾਲ ਕੋਸਣਾ ਸੀਗਾ ਆਪਣੇ ਆਪ ਨੂੰ ਇਹ ਕਹਿ ਕੇ ਕਿ ਮੇਰੀ ਇੱਕ ਵੋਟ ਕਿਸੇ ਨੂੰ ਜਿਤਾ ਵੀ ਸਕਦੀ ਸੀ ਤੇ ਮੇਰੀ ਇੱਕ ਵੋਟ ਕਿਸੇ ਨੂੰ ਹਰਾ ਵੀ ਸਕਦੀ ਸੀ। ਕਿੱਸਾ ਮੁਖਤਸਰ ਉਹ ਆਲਾ ਇਹ ਕਿ ਅਗਰ ਤੁਸੀਂ ਵੋਟ ਦੇਣ ਲਈ ਨਹੀਂ ਨਿਕਲੇ, ਤੁਸੀਂ ਆਪਣੇ ਆਪ ਨੂੰ ਜੋ ਮਰਜ਼ੀ ਕਹੋ, ਸਾਨੂੰ ਸਮਝ ਨਹੀਂ ਸੀ ਜੇ ਉਹ ਫਲਾਂ ਜੋ ਮਰਜ਼ੀ ਕਹਿ ਲਓ, ਲੇਕਿਨ ਅਗਰ ਤੁਸੀਂ ਵੋਟ ਦੇਣ ਨੂੰ ਨਹੀਂ ਨਿਕਲੇ ਤੁਹਾਨੂੰ ਕੋਈ ਹੱਕ ਨਹੀਂ ਹੈ ਕਿਸੇ ਨੂੰ ਕਹਿਣ ਦਾ। ਬਿਜਲੀ ਮਹਿੰਗੀ ਆ, ਪਾਣੀ ਮਹਿੰਗਾ ਵਾ, ਗੈਸ ਮਹਿੰਗੀ ਆ, ਖਰਚੇ ਵੱਧ ਗਏ ਆ, ਮਹਿੰਗਾਈ ਵੱਧ ਗਈ ਆ, ਕਿਸੇ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਚੋਰ ਆ ਡਾਕੂ ਆ ਲੁਟੇਰਾ, ਤੁਹਾਨੂੰ ਹੱਕ ਹੈਗੇ ਨੇ ਕੁਛ ਵੀ ਕਹਿਣ ਦਾ ਜੇ ਤੁਸੀਂ ਵੋਟ ਦੇਣ ਨਹੀਂ ਨਿਕਲੇ, ਜੇ ਤੁਸੀਂ ਆਪਣੇ ਆਪ ਨੂੰ ਥੋੜ੍ਹੀ ਤਕਲੀਫ ਨਹੀਂ ਦਿੱਤੀ। ਠੀਕ ਆ, ਹੁਣ ਇਹ ਆ ਕਿ ਵੋਟ ਮੈਂ ਦਿੱਤਾ ਵਾ ਆਪਣੇ ਅਜ਼ੀਮ ਤਰੀਨ ਲੀਡਰ ਨੂੰ ਜਿਹੜਾ ਮੈਨੂੰ ਅਜ਼ੀਮ ਲੱਗਦਾ ਆ। ਤੁਹਾਡੀ ਰਾਏ ਮੇਰੇ ਤੋਂ ਮੁਖਤਲਿਫ ਹੋ ਸਕਦੀ ਹੈ, ਮੇਰੀ ਰਾਏ ਤੁਹਾਤੋਂ ਮੁਖਤਲਿਫ ਹੋ ਸਕਦੀ ਹੈ, ਲੇਕਿਨ ਮੈਂ ਵੋਟ ਦਿੱਤਾ ਆ ਖਾਨ ਸਾਹਿਬ ਨੂੰ। ਹੋ ਸਕਦਾ ਹੈ ਜਦੋਂ ਤੁਸੀਂ ਇਹ ਵੀਡੀਓ ਦੇਖੋ ਉਦੋਂ ਤੱਕ ਅਨਾਊਂਸਮੈਂਟ ਹੋ ਜਾਵੇ ਕੌਣ ਜਿੱਤ ਗਿਆ ਕੌਣ ਹਾਰ ਗਿਆ। ਮੇਰਾ ਫਰਜ਼ ਸੀਗਾ ਵੋਟ ਦੇਣਾ, ਮੇਰੇ ਹੱਥ 'ਚ ਜੋ ਸੀਗਾ ਉਹ ਮੈਂ ਕਰਿਆ ਆ, ਹੁਣ ਬਾਕੀ ਅੱਗੇ ਰੱਬ ਦੀ ਜ਼ਾਤ ਬਿਹਤਰ ਕਰਨ ਵਾਲੀ ਆ। ਇਨਸ਼ਾਅੱਲਾ ਇਨਸ਼ਾਅੱਲਾ ਇਨਸ਼ਾਅੱਲਾ, ਅੱਲਾਹ ਪਾਕ ਦੇ ਘਰ ਬੜੀ ਉਮੀਦ ਆ, ਬਹੁਤ ਜ਼ਿਆਦਾ ਉਮੀਦ ਆ, ਉਮੀਦ ਨਹੀਂ ਯਕੀਨ ਆ ਕਿ ਇਨਸ਼ਾਅੱਲਾ ਖਾਨ ਸਾਹਿਬ ਆਉਣਗੇ ਤੇ ਜ਼ਰੂਰ ਆਉਣਗੇ। ਇਸ ਤੋਂ ਇਲਾਵਾ ਇੱਕ ਗੱਲ ਹੋਰ ਕਿ ਮੈਂ ਆਪਣੇ ਯੂਟਿਊਬ ਚੈਨਲ 'ਤੇ ਇੱਕ ਵੀਡੀਓ ਪਾਈ ਸੀ, ਮਿਹਰਬਾਨੀ ਉਹਨੂੰ ਜਾ ਕੇ ਦੇਖ ਲਓ ਯਾਰ। ਕਿਉਂ ਨਹੀਂ ਦੇਖਦੇ ਹੁੰਦੇ? ਮੈਂ ਤਾਂ ਲੇਡੀਆਂ ਐਡੀਆਂ ਵੰਡਰਫੁਲ ਜਗ੍ਹਾਵਾਂ ਦੀਆਂ ਡਿਸਕਵਰੀਜ਼ ਕਰਦਾ, ਤੁਸੀਂ ਕਿਉਂ ਨਹੀਂ ਜਾਂਦੇ ਯੂਟਿਊਬ 'ਤੇ? ਅਤੇ ਮੈਂ ਉੱਥੋਂ ਵੋਟ ਪਾ ਕੇ ਆਉਂਦੇ ਸਭ ਤੋਂ ਪਹਿਲਾਂ ਆਪਣੇ ਇੰਸਟਾਗ੍ਰਾਮ 'ਤੇ ਸਟੇਟਸ ਲਾਇਆ ਸੀਗਾ। ਖੈਰ ਮੈਂ ਨਹੀਂ ਲਵਾਇਆ ਸੀਗਾ, ਕਿਸੇ ਨੇ ਮੇਰੇ ਕੋਲ ਜ਼ਬਰਦਸਤੀ ਲਵਾਇਆ, ਤੁਸੀਂ ਜਾ ਕੇ ਮੈਨੂੰ ਇੰਸਟਾ 'ਤੇ ਵੀ ਫੋਲੋ ਕਰ ਸਕਦੇ ਹੋ। ਅਤੇ ਨਾਲੇ ਤੁਸੀਂ ਵੀ ਆ ਕੇ ਕਮੈਂਟ ਬਾਕਸ 'ਚ ਦੱਸਣਾ ਵਾ ਕਿ ਤੁਸੀਂ ਵੋਟ ਕਿਹਨੂੰ ਪਾਇਆ। ਅੱਛਾ ਜੀ, ਅਤੇ ਪਰਚੀਆਂ ਅੱਜ ਆਪਾਂ ਨੇ ਨਹੀਂ ਖੋਲੀਆਂ ਕਿਉਂਕਿ ਤੁਹਾਡੇ ਭਾਈ ਕਾਫੀ ਥੱਕੇ ਹੋਏ ਆ ਅਤੇ ਉਹ ਆ ਕੇ ਲੰਮੇ ਪੈ ਗਏ ਆ। ਇੱਕ ਆਪਣੀ ਬਹੁਤ ਪਿਆਰੀ ਅਤੇ ਬਹੁਤ ਸ਼ਹਿਜ਼ਾਦੀ ਭੈਣ ਆ ਜਿਨ੍ਹਾਂ ਨਾਮ ਆ ਏਮਨ, ਉਹਨਾਂ ਦੇ ਪੇਪਰ ਸ਼ੁਰੂ ਹੋਣ ਵਾਲੇ ਆ। ਤੁਸੀਂ ਸਾਰਿਆਂ ਨੇ ਦੁਆ ਕਰਨੀ ਆ ਕਿ ਅੱਲਾ ਪਾਕ ਉਹਨਾਂ ਨੂੰ ਢੇਰ ਸਾਰੀਆਂ ਕਾਮਯਾਬੀਆਂ ਦੇਣ।
ਤੇ ਨਾਲੇ ਇਹ ਮੈਨੂੰ ਮੇਰੀ ਐਡਵਾਈਸ ਇਹ ਹੈ ਕਿ ਮੇਰੀ ਜਾਨ ਦੇ ਟੋਟੇ ਪੜ੍ਹਾਈ ਵੀ ਕਰਨੀ ਹੈ, ਇਕੱਲੇ ਦੁਆਵਾਂ ਨਾਲ ਕੰਮ ਨਹੀਂ ਸਾਰਨੇ। ਜਿਹਦੇ ਵਲੌਗ ਨੂੰ ਖਤਮ ਕਰਦੇ ਹਾਂ ਇਸ ਦੁਆ ਦੇ ਨਾਲ ਕਿ ਅੱਲਾ ਪਾਕ ਸਾਡੇ ਮੁਲਕੇ ਪਾਕਿਸਤਾਨ ਦੀ ਖੈਰ ਫਰਮਾਵੇ ਤੇ ਜਿੰਨੇ ਵੀ ਨੌਜਵਾਨ ਆਪਣੇ ਭੈਣ ਭਰਾ ਹੈਗੇ ਆ ਨਾ ਜਿਹੜੇ ਕੰਮਾਂ ਕਾਰ ਤੋਂ ਜਾਂ ਜਿਸ ਵੀ ਵਜ੍ਹਾ ਤੋਂ ਪਰੇਸ਼ਾਨ ਹੈ ਨਾ ਉਹਨਾਂ ਵਾਸਤੇ ਕੋਈ ਚੰਗੇ ਵਸੀਲੇ ਬਣਾਵੇ। ਮੀਨ ਸੁਮਾ ਮੀਨ।